हेलो स्टूडेंट्स, वेलकम टू माय बायोलॉजी क्लास। असी अपना फोर्थ चैप्टर रिप्रोडक्टिव हेल्थ डिस्कस कर रहे थे। सो हुन मैं टॉपिक डिस्कस करन जा रही हूँ मेडिकल टर्मिनेशन ऑफ प्रेगनेंसी, एमटीपी। इनू इंड्यूस्ड अबॉर्शन भी कहते हैं, मेडिकल अबॉर्शन भी ये टर्म यूज की जाती है, तो मेडिकेशन अबॉर्शन ये टर्म भी ये यूज होंगी है। हुन एमटीपी मेडिकल टर्मिनेशन ऑफ प्रेगनेंसी की होंगे है, इंटेंशनल और वॉलंटरी टर्मिनेशन ऑफ प्रेगनेंसी बिफोर फुल टर्म इज नोन एज एमटीपी मेडिकल टर्मिनेशन ऑफ प्रेगनेंसी। इट इज ऑल्सो नोन एज इंड्यूस्ड अबॉर्शन एंड ऑल्सो नोन एज मेडिकल अबॉर्शन और मेडिकेशन अबॉर्शन। इट इज अ प्रोसीजर दैट यूजिज मेडिकेशन टू एंड अ प्रेगनेंसी। प्रेगनेंसी नो खत्म करन दे लई जिहड़ा प्रोसीजर यूज हुंदा है, जिहदे विच मेडिकेशन यूज हुंदी है, दैट इज नोन एज एमटीपी। नीयरली 45 to 50 million एमटीपीज आर परफॉर्म्ड इन अ ईयर ऑल ओवर द वर्ल्ड। पूरी दुनिया दे विच नीयरली 45 to 50 million एमटीपीज जिहड़ियां आ ओह हर साल जिहड़ियां हैगियां हुंदियां आ। एमटीपी जिहड़ी हैगी इट हैज़ अ सिग्निफिकेंट रोल इन डिक्रीजिंग द पॉपुलेशन। पॉपुलेशन नूं घटाउण दे लई एमटीपी जिहड़ी आ ओह अपना एक खास भूमिका निभाउंदी है, बट इट इज नॉट मेंट फॉर दैट परपज। पर एमटीपी जिहड़ी हैगी ओह इस परपज लई नहीं हैगी है कि पॉपुलेशन इहदे नाल असीं घटावांगे। बहुत सारियां जिहड़ियां कंट्रीज हैगियां आ उहनां दे विच इस गल ते काफ़ी डिस्कशन होई कि एमटीपी जिहड़ी आ उहनूं लीगलाइज कीता जावे, कानूनी मानता दित्ती जावे या नहीं, क्योंकि इमोशनल, एथिकल, रिलीजियस एंड सोशल इशूज जिहड़े हैगे आ ओह इस चीज़ दे विच काफ़ी इनवॉल्व हैगे आ। गवर्नमेंट ऑफ इंडिया ने 1971 दे विच एमटीपी नूं कानूनी मानता दित्ती, पर कुछ स्ट्रिक्ट कंडीशनस भी उहदे नाल रखियां टू अवॉयड इट्स मिसयूज, कि इहदा मिसयूज ना कीता जावे। टू चैक द फीमेल फिटीसाइड केसिस, मादा भ्रूण हत्या नूं रोकण दे लई भी एमटीपी जिहड़ी हैगी आ उहदे ते कुछ उहनां ने स्ट्रिक्ट जिहड़े हैगे ओह रूल्स बनाए। हुण एमटीपी जिहड़ी हैगी ओह क्यों कीती जांदी है, ਇਹਦੇ ਲਈ ਚਾਰ ਅਸੀਂ ਜਿਹੜੇ ਕਾਰਨ ਡਿਸਕਸ ਕਰਾਂਗੇ। ਪਹਿਲਾ ਹੈਗਾ ਟੂ ਗੈਟ ਰਿਡ ਆਫ ਅਨਵਾਂਟਿਡ ਪ੍ਰੈਗਨੈਂਸੀ ਆਈਦਰ ਡਿਊ ਟੂ ਕੈਜੂਅਲ ਅਨਪ੍ਰੋਟੈਕਟਿਡ ਇੰਟਰਕੋਰਸ। ਅਨਪ੍ਰੋਟੈਕਟਿਡ ਇੰਟਰਕੋਰਸ ਦੇ ਨਾਲ ਜੇ ਪ੍ਰੈਗਨੈਂਸੀ ਹੋ ਗਈ ਆ ਪਰ ਹਜੇ ਕਪਲ ਬੇਬੀ ਨਹੀਂ ਚਾਹੁੰਦਾ ਹੈਗਾ ਆ, ਤਾਂ ਉਸ ਪ੍ਰੈਗਨੈਂਸੀ ਤੋਂ ਵੀ ਛੁਟਕਾਰਾ ਪਾਉਣ ਦੇ ਲਈ ਐਮਟੀਪੀ ਜਿਹੜੀ ਹੈਗੀ ਆ ਉਹ ਅਪਣਾਈ ਜਾਂਦੀ ਹੈਗੀ ਆ। ਸੈਕਿੰਡ ਹੈ ਟੂ ਗੈਟ ਰਿਡ ਆਫ ਅਨਵਾਂਟਿਡ ਪ੍ਰੈਗਨੈਂਸੀ ड्यू टू फेलियर ऑफ कॉन्ट्रासैप्टिव मैथड यूज ड्यूरिंग इंटरकोर्स के दौरान। जोड़े भी कॉन्ट्रासैप्टिव बर्थ कंट्रोल मैथड्स यूज कोई भी जो कपल ने किए आ पर वो फेल हो गया हैगा या कॉन्ट्रासैप्टिव मैथड और प्रैगनेंसी हो गई है, तो उस अनवॉन्टिड प्रैगनेंसी तो भी छुटकारा पाने के लिए एमटीपी जी सहारा लिया जाता है। थर्ड यदा रीजन हैगा टू गैट रिड ऑफ अनवॉन्टिड प्रैगनेंसी ड्यू टू रेप। रेप के कारण प्रैगनेंसी हो गई है तो उस तो भी छुटकारा पाउण दे लई एमटीपी जिहड़ी उहदा सहारा लिया जांदा है। एंड फोर्थ इज इन केसिस वेयर कॉन्टीन्यूशन ऑफ द प्रैगनेंसी कुड बी हार्मफुल और ईवन फैटल आइदर टू द मदर और टू द फीटस और बोथ। या फिर एमटीपी जिहड़ी हैगी उहनां केसिस दे विच वी एमटीपी जिहड़ी आ उह अपनाई जांदी हैगी आ कि जिथे प्रैगनेंसी या तां मां दे लई हानिकारक है उहदी उहनूं कोई नुकसान पहुँचा रही है या बेबी ਜਿਹੜੇ ਹੈਗਾ ਆ ਉਹਨੂੰ ਜਾਂ ਫਿਰ ਦੋਨਾਂ ਨੂੰ ਉਹ ਉਸ ਦੇ ਵਿੱਚ ਵੀ। ਇਹ ਚਾਰ ਰੀਜ਼ਨਸ ਹੈਗੇ ਆ ਕਿ ਕਿਉਂ ਐਮਟੀਪੀ ਜਿਹੜੀ ਹੈਗੀ ਆ ਉਹ ਕੀਤੀ ਜਾਂਦੀ ਹੈ। ਹੁਣ ਵੈਨ ਐਮਟੀਪੀ ਇਜ਼ ਕੰਸੀਡਰਡ ਸੇਫ, ਕਦੋਂ ਐਮਟੀਪੀ ਜਿਹੜੀ ਹੈਗੀ ਆ ਉਹਨੂੰ ਸੇਫ ਮੰਨਿਆ ਜਾਂਦਾ ਆ, ਡਿਊਰਿੰਗ ਦਾ ਫਸਟ ਟ੍ਰਾਈਮੈਸਟਰ ਦੈਟ ਇਜ਼ ਅਪ ਟੂ 12 weeks ਆਫ ਪ੍ਰੈਗਨੈਂਸੀ। ਜਿਹੜੇ 3 ਮਹੀਨੇ ਹੈਗੇ ਆ ਉਹਨਾਂ ਵਿੱਚ ਜਿਹੜਾ ਐਮਟੀਪੀ ਆ ਉਹਨੂੰ ਸੇਫ ਮੰਨਿਆ ਜਾਂਦਾ ਆ। ਸੈਕਿੰਡ ਜਿਹੜੀ ਟ੍ਰਾਈਮੈਸਟਰ ਅਬੋਰਸ਼ਨਸ ਹੈਗੀਆਂ ਆ ਦੇ ਆਰ ਮੱਚ ਮੋਰ ਰਿਸਕੀਅਰ। ਸੈਕਿੰਡ ਟ੍ਰਾਈਮੈਸਟਰਸ ਦੇ ਵਿੱਚ ਜੇ ਅਬੋਰਸ਼ਨਸ ਕੀਤੇ ਜਾਣ ਐਮਟੀਪੀ ਤਾਂ ਉਹ ਬਹੁਤ ਜ਼ਿਆਦਾ ਰਿਸਕੀ ਹੁੰਦੀ ਹੈ। ਹੁਣ ਐਮਟੀਪੀ ਜਿਹੜੀ ਹੈ ਇਟ ਇਜ਼ ਸੇਫ ਇਫ ਪਰਫੋਰਮ ਬਾਏ ਕੁਆਲੀਫਾਈਡ ਡਾਕਟਰਸ। ਜੇ ਕੁਆਲੀਫਾਈਡ ਡਾਕਟਰ ਐਮਟੀਪੀ ਕਰ ਰਿਹਾ ਜਾਂ ਫਿਰ ਉਹਨੂੰ ਸੇਫ ਮੰਨਿਆ ਜਾਂਦਾ ਹੈਗਾ ਆ। ਜਿਹੜੇ ਵੈਸੇ ਹੀ ਕਈ ਅਨਕੁਆਲੀਫਾਈਡ ਜਿਹੜੇ ਆ ਉਹਨਾਂ ਤੋਂ ਜੇ ਐਮਟੀਪੀ ਉਹ ਪਰਫੋਰਮ ਕਰਦੇ ਆ ਤਾਂ ਉਹ ਜਿਹੜਾ ਹੈਗਾ ਆ ਉਹ ਮਦਰ ਦੇ ਲਈ ਜਿਹੜਾ ਹੈਗਾ ਉਹ ਨੁਕਸਾਨਦਾਇਕ ਹੋ ਸਕਦਾ ਹੈਗਾ ਆ। ਮੈਜੋਰਟੀ ਆਫ ਐਮਟੀਪੀਜ਼ ਆਰ ਪਰਫੋਰਮਡ ਇਲੀਗਲੀ ਬਾਏ ਅਨਕੁਆਲੀਫਾਈਡ ਕੁਐਕਸ ਵਿਚ ਆਰ ਨੋਟ ਓਨਲੀ ਅਨਸੇਫ ਬਟ ਕੁੱਡ ਬੀ ਫੈਟਲ ਟੂ। ਹੁਣ ਅਸੀਂ ਪਹਿਲਾਂ ਸਟੂਡੈਂਟਸ ਡਿਸਕਸ ਕੀਤਾ ਸੀ ਐਮਨਿਓਸੈਂਟਸਿਸ ਸੈਕਸ ਡਿਟਰਮੀਨੇਸ਼ਨ ਟੈਸਟ ਹੈਗਾ ਆ ਉਹਦਾ ਮਿਸਯੂਜ ਕੀਤਾ ਜਾਂਦਾ ਹੈਗਾ ਆ।
ਟੂ ਡਿਟਰਮਾਈਨ ਦਾ ਸੈਕਸ ਆਫ ਦਾ ਅਨਬੋਰਨ ਬੇਬੀ ਐਂਡ ਫਿਰ ਜੇ ਬੇਬੀ ਪਤਾ ਲੱਗਦਾ ਹੈਗਾ ਆ ਕਿ ਜਿਹੜਾ ਉਹ ਫੀਮੇਲ ਚਾਈਲਡ ਹੈਗਾ ਆ ਤਾਂ ਐਮ ਟੀ ਪੀ ਇਟ ਇਜ਼ ਫੋਲੋਡ ਬਾਈ ਐਮ ਟੀ ਪੀ ਪਰ ਇਹ ਜਿਹੜਾ ਹੈਗਾ ਆ ਇਹ ਇਲੀਗਲ ਹੈਗਾ ਆ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੈਕਟਿਸਿਜ਼ ਹੈਗੀਆਂ ਆ ਦੈਟ ਸ਼ੁੱਡ ਬੀ ਅਵੋਇਡਿਡ ਬਿਕੋਜ਼ ਇਹ ਮਦਰ ਔਰ ਫੀਟਸ ਦੋਨੋਂ ਦੇ ਲਈ ਡੇਂਜਰਸ ਹੋ ਸਕਦੀਆਂ ਹੈਗੀਆਂ ਆ ਸੋ ਇਹ ਕੌਂਸਲਿੰਗ ਕੀਤੀ ਜਾਣੀ ਚਾਹੀਦੀ ਹੈਗੀ ਆ ਕਿ ਇਸ ਅਨਹੈਲਦੀ ਟ੍ਰੈਂਡ ਨੂੰ ਜਿਹੜਾ ਰੋਕਿਆ ਜਾਵੇ ਰੋਕਣ ਦੇ ਲਈ ਟੂ ਅਵੋਇਡ ਅਨਪ੍ਰੋਟੈਕਟਿਵ ਕੁਆਇਟਸ ਐਂਡ ਦਾ ਰਿਸਕ ਫੈਕਟਰਸ ਇਨਵੋਲਵਡ ਇਨ ਇਟ ਇਹ ਜਿਹੜੇ ਹੈਗੇ ਆ ਇਹ ਇਲੀਗਲ ਅਬੋਰਸ਼ਨਸ ਹੈਗੇ ਆ ਨਾਓ ਸਟੂਡੈਂਟਸ ਵੀ ਵਿਲ ਡਿਸਕਸ ਅਵਰ ਨੈਕਸਟ ਟੋਪਿਕ ਸੈਕਸੁਅਲੀ ਟ੍ਰਾਂਸਮਿਟਿਡ ਡਿਜ਼ੀਜ਼ਿਸ ਐਸਟੀਡੀਜ਼ ਔਰ ਵਿਨਰਲ ਡਿਜ਼ੀਜ਼ਿਸ ਵੀਡੀ ਔਰ ਰੀਪ੍ਰੋਡਕਟਿਵ ਟ੍ਰੈਕਟ ਇਨਫੈਕਸ਼ਨਸ ਆਰਟੀਆਈ ਸੈਕਸੁਅਲੀ ਟ੍ਰਾਂਸਮਿਟਿਡ ਡਿਜ਼ੀਜ਼ਿਸ ਨੂੰ ਵਿਨਰਲ ਡਿਜ਼ੀਜ਼ਿਸ ਔਰ ਰੀਪ੍ਰੋਡਕਟਿਵ ਟ੍ਰੈਕਟ ਇਨਫੈਕਸ਼ਨਸ ਵੀ ਕਹਿੰਦੇ ਆ ਹੁਣ ਐਸਟੀਡੀ ਔਰ ਸੈਕਸੁਅਲੀ ਟ੍ਰਾਂਸਮਿਟਿਡ ਡਿਜ਼ੀਜ਼ਿਸ ਕੀ ਹੁੰਦੀਆਂ ਆ ਡਿਜ਼ੀਜ਼ਿਸ ਔਰ ਇਨਫੈਕਸ਼ਨਸ ਵਿਚ ਆਰ ਟ੍ਰਾਂਸਮਿਟਿਡ ਥਰੂ ਸੈਕਸੁਅਲ ਇੰਟਰਕੋਰਸ ਦੇ ਨਾਲ ਜਿਹੜੀਆਂ ਡਿਜ਼ੀਜ਼ਿਸ ਟ੍ਰਾਂਸਮਿਟ ਹੁੰਦੀਆਂ ਆ ਦੈਟ ਆਰ ਨੋਨ ਐਸ ਐਸਟੀਡੀ ਔਰ ਵੀਡੀ ਔਰ ਆਰਟੀਆਈ ਹੁਣ ਇਹਦੀਆਂ ਐਗਜ਼ਾਮਪਲਸ ਕੀ ਹੈਗੀਆਂ ਆ ਗਨੋਰੀਆ ਸਿਫਿਲਿਸ ਜੈਨੀਟਲ ਹਰਪੇਸ ਕੈਲੇਮਾਈਡੀਆਸਿਸ ਜੈਨੀਟਲ ਰੈਟਸ ਟ੍ਰਾਈਕੋਮੋਨੀਆਸਿਸ ਹਿਪੇਟਾਈਟਿਸ ਬੀ ਐਂਡ ਐਚ ਆਈ ਵੀ ਲੀਡਿੰਗ ਟੂ ਏਡਸ ਇਹ ਸਾਰੀਆਂ ਐਸਟੀਡੀ ਆ ਸੈਕਸੁਅਲੀ ਟ੍ਰਾਂਸਮਿਟਿਡ ਡਿਜ਼ੀਜ਼ਿਸ ਦੀਆਂ ਐਗਜ਼ਾਮਪਲਸ ਹੈ ਇਹਨਾਂ ਵਿੱਚੋਂ ਹਿਪੇਟਾਈਟਿਸ ਬੀ ਐਂਡ ਐਚ ਆਈ ਵੀ ਕੈਨ ਆਲਸੋ ਬੀ ਟ੍ਰਾਂਸਮਿਟਿਡ ਬਾਈ ਸ਼ੇਅਰਿੰਗ ਆਫ ਇਨਫੈਕਟਿਡ ਨੀਡਲਸ ਐਂਡ ਸਰਜੀਕਲ ਇੰਸਟਰੂਮੈਂਟਸ ਵਿਦ ਇਨਫੈਕਟਿਡ ਪਰਸਨਸ ਦੇ ਨਾਲ ਜੇ ਸਰਜੀਕਲ ਇੰਸਟਰੂਮੈਂਟਸ ਔਰ ਨੀਡਲਸ ਸ਼ੇਅਰ ਕੀਤੀਆਂ ਗਈਆਂ ਤਾਂ ਉਹਦੇ ਨਾਲ ਜਿਹੜੀਆਂ ਹੈਗੀਆਂ ਹਿਪੇਟਾਈਟਿਸ ਬੀ ਐਂਡ ਐਚ ਆਈ ਵੀ ਜਿਹੜੇ ਹੈਗੇ ਆ ਉਹ ਤਾਂ ਵੀ ਟ੍ਰਾਂਸਮਿਟ ਹੁੰਦੀਆਂ ਆ ਐਂਡ ਟ੍ਰਾਂਸਫਿਊਜ਼ਨ ਆਫ ਬਲੱਡ ਔਰ ਫਰੋਮ ਇਨਫੈਕਟਿਡ ਮਦਰ ਟੂ ਦਾ ਫੀਟਸ ਹਿਪੇਟਾਈਟਿਸ ਬੀ ਔਰ ਐਚ ਆਈ ਵੀ ਜਿਹੜੀ ਆ ਉਹ ਸਿਰਫ ਸੈਕਸ ਇੰਟਰਕੋਰਸ ਵਿਦ ਇਨਫੈਕਟਿਡ ਪਰਸਨ ਦੇ ਨਾਲ ਹੀ ਨਹੀਂ ਹੁੰਦੀ ਇੱਕ ਤਾਂ ਇਹ ਵੀ ਰੀਜ਼ਨ ਹੈ ਉਸ ਤੋਂ ਇਲਾਵਾ ਸ਼ੇਅਰਿੰਗ ਆਫ ਇਨਫੈਕਟਿਡ ਨੀਡਲਸ ਸ਼ੇਅਰਿੰਗ ਆਫ ਸਰਜੀਕਲ ਇੰਸਟਰੂਮੈਂਟਸ ਟ੍ਰਾਂਸਫਿਊਜ਼ਨ ਆਫ ਬਲੱਡ ਫਰੋਮ ਦਾ ਇਨਫੈਕਟਿਡ ਪਰਸਨ ਐਂਡ ਫਰੋਮ ਇਨਫੈਕਟਿਡ ਮਦਰ ਟੂ ਦਾ ਬੇਬੀ ਜਿਹੜੀਆਂ ਹੈਗੀਆਂ ਆ ਇਹ ਡਿਜ਼ੀਜ਼ ਹੁੰਦੀਆਂ ਆ ਹਿਪੇਟਾਈਟਿਸ ਬੀ ਐਂਡ ਜੈਨੀਟਲ ਹਰਪਿਸ ਐਂਡ ਐਚ ਆਈ ਵੀ ਇਨਫੈਕਸ਼ਨਸ ਜਿਹੜੀਆਂ ਆ ਦੇ ਆਰ ਅਦਰ ਡਿਜ਼ੀਜ਼ ਆਰ ਦੇ ਇਹ ਆਰ ਕੰਪਲੀਟਲੀ ਜਿਹੜੀਆਂ ਇਹਨਾਂ ਤੋਂ ਇਲਾਵਾ ਮਤਲਬ ਜਿੰਨੀਆਂ ਇੱਥੇ ਐਗਜ਼ਾਮਪਲਸ ਲਿਖੀਆਂ ਹੈਗੀਆਂ ਆ ਇਹਨਾਂ ਵਿੱਚੋਂ ਹਿਪੇਟਾਈਟਿਸ ਬੀ ਐਚ ਆਈ ਵੀ ਔਰ ਜੈਨੀਟਲ ਹਰਪਿਸ ਜਿਹੜੀਆਂ ਹੈਗੀਆਂ ਆ ਔਰ ਇਹ ਜਿਹੜੀਆਂ ਡਿਜ਼ੀਜ਼ ਹੈਗੀਆਂ ਇਹ ਕਿਊਰੇਬਲ ਨਹੀਂ ਆ ਪਰ ਬਾਕੀ ਜਿਹੜੀਆਂ ਡਿਜ਼ੀਜ਼ ਆ ਦੇ ਆਰ ਕੰਪਲੀਟਲੀ ਕਿਊਰੇਬਲ ਜੇ ਉਹ ਅਰਲੀ ਸਟੇਜ ਤੇ ਡਿਟੈਕਟ ਹੋ ਜਾਣ ਔਰ ਪ੍ਰੋਪਰ ਜਿਹੜਾ ਟ੍ਰੀਟਮੈਂਟ ਹੋ ਜਾਵੇ ਤਾਂ ਇਹ ਜਿਹੜੀਆਂ ਡਿਜ਼ੀਜ਼ ਬਾਕੀ ਦੀਆਂ ਹੈਗੀਆਂ ਹਿਪੇਟਾਈਟਿਸ ਬੀ ਐਚ ਆਈ ਵੀ ਔਰ ਜੈਨੀਟਲ ਹਰਪਿਸ ਨੂੰ ਛੱਡ ਕੇ ਬਾਕੀ ਜਿਹੜੀਆਂ ਡਿਜ਼ੀਜ਼ ਆ ਉਹ ਕਿਓਰ ਹੋ ਜਾਂਦੀਆਂ ਆ ਹੁਣ ਸਿਮਟਮਸ ਕੀ ਹੈਗੇ ਆ ਇਹਨਾਂ ਦੀ ਸੈਕਸੁਅਲੀ ਟ੍ਰਾਂਸਮਿਟਿਡ ਡਿਜ਼ੀਜ਼ ਦੇ ਇਚਿੰਗ ਖਾਰਿਸ਼ ਹੋਣਾ ਫਲੂਇਡ ਡਿਸਚਾਰਜ ਸਲਾਈਟ ਪੇਨ ਐਂਡ ਸਵੈਲਿੰਗ ਐਕਸਟਰਾ ਇਨ ਦਾ ਜੈਨੀਟਲ ਰੀਜਨ ਦੇ ਵਿੱਚ ਸਵੈਲਿੰਗ ਹੋ ਜਾਵੇ ਫਲੂਇਡ ਡਿਸਚਾਰਜ ਹੋਵੇ ਇਚਿੰਗ ਹੋਵੇ ਇਹ ਜਿਹੜੇ ਹੈਗੇ ਆ ਸੈਕਸੁਅਲੀ ਟ੍ਰਾਂਸਮਿਟਿਡ ਡਿਜ਼ੀਜ਼ ਦੇ ਸਿਮਟਮਸ ਹੈਗੇ ਆ ਹੁਣ ਕੀ ਰੀਜ਼ਨਸ ਹੈਗੇ ਆ ਜਿਸ ਕਰਕੇ ਇਨਫੈਕਟਿਡ ਪਰਸਨ ਜਿਹੜਾ ਹੈ ਉਹ ਟਾਈਮਲੀ ਡਾਕਟਰ ਕੋਲ ਨਹੀਂ ਜਾਂਦੇ ਅਤੇ ਆਪਣੀ ਪ੍ਰੋਪਰ ਟ੍ਰੀਟਮੈਂਟ ਨਹੀਂ ਕਰਵਾਉਂਦੇ ਉਹਦੇ ਦੋ ਰੀਜ਼ਨਸ ਹੈਗੇ ਆ ਇੱਕ ਤਾਂ ਹੈਗਾ ਆ ਕਿ ਜਿਹੜੇ ਜੇ ਸੈਕਸੁਅਲੀ ਟ੍ਰਾਂਸਮਿਟਿਡ ਡਿਜ਼ੀਜ਼ ਹੋ ਜਾਵੇ ਤਾਂ ਜਾਂ ਤਾਂ ਪੂਰੀ ਤਰ੍ਹਾਂ ਸਿਮਟਮਸ ਹਜੇ ਅਰਲੀ ਸਟੇਜ 'ਤੇ ਆਉਂਦੇ ਨਹੀਂ ਆ ਜਾਂ ਬਹੁਤ ਘੱਟ ਸਿਮਟਮਸ ਜਿਹੜੇ ਉਹ ਦਿਖਾਈ ਦਿੰਦੇ ਆ ਜਿਸ ਕਰਕੇ ਖੁਦ ਇਨਫੈਕਟਿਡ ਪਰਸਨ ਨੂੰ ਵੀ ਨਹੀਂ ਇਹ ਪਤਾ ਲੱਗਦਾ ਕਿ ਮੈਨੂੰ ਸੈਕਸੁਅਲੀ ਟ੍ਰਾਂਸਮਿਟਿਡ ਡਿਜ਼ੀਜ਼ ਹੋਈ ਹੈ ਅਤੇ ਦੂਸਰਾ ਇਹਦਾ ਰੀਜ਼ਨ ਹੈਗਾ ਆ ਕਿ ਕਿਉਂ ਉਹ ਡਾਕਟਰ ਤੋਂ ਜਾਣ ਤੋਂ ਹਿਚਕਚਾਉਂਦੇ ਆ ਸੋਸ਼ਲ ਸਟਿਗਮਾ ਕਿ ਹਾਂ ਜੇ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਲੋਕ ਕੀ ਕਹਿਣਗੇ ਕਿ ਹਾਂ ਇਹਨੂੰ ਇਹ ਬਿਮਾਰੀ ਹੈਗੀ ਹੈ ਸੈਕਸੁਅਲੀ ਟ੍ਰਾਂਸਮਿਟਿਡ ਡਿਜ਼ੀਜ਼ ਹੈ ਇਸ ਦੇ ਨਾਲ ਕੀ ਹੈਗਾ ਆ ਕਿ ਜਦੋਂ ਪੇਸ਼ੈਂਟ ਇਨਫੈਕਟਿਡ ਪਰਸਨ ਡਾਕਟਰ ਕੋਲ ਨਹੀਂ ਜਾਂਦਾ ਆਪਣਾ ਟ੍ਰੀਟਮੈਂਟ ਨਹੀਂ ਉਹ ਕਰਵਾਉਂਦਾ ਸ਼ੁਰੂ ਕਰਦਾ ਤਾਂ ਇਹਦੇ ਨਾਲ ਕਈ ਉਹਦੇ ਵਿੱਚ ਕੰਪਲੀਕੇਸ਼ਨਸ ਹੋ ਜਾਂਦੀਆਂ ਜਿਵੇਂ ਪੈਲਵਿਕ ਇਨਫਲਾਮੇਟਰੀ ਡਿਜ਼ੀਜ਼ ਹੋ ਜਾਂਦੀ ਹੈਗੀ ਹੈ ਅਬੋਰਸ਼ਨਸ ਹੋ ਗਏ ਸਟਿਲ ਬਰਥ ਹੈ ਮਰਿਆ ਹੋਇਆ ਬੱਚਾ ਪੈਦਾ ਹੋਇਆ ਟੋਪਿਕ ਪ੍ਰੈਗਨੈਂਸੀਜ਼ ਹੈ ਇਨਫਰਟੀਲਿਟੀ ਬਾਂਝਪਨ ਔਰ ਈਵਨ ਜਿਹੜਾ ਰੀਪ੍ਰੋਡਕਟਿਵ ਟ੍ਰੈਕ ਦਾ ਕੈਂਸਰ ਵੀ ਹੋ ਜਾਂਦਾ ਹੈਗਾ ਆ ਜੇ ਸੈਕਸੁਅਲੀ ਟ੍ਰਾਂਸਮਿਟਿਡ ਡਿਜ਼ੀਜ਼ ਦਾ ਟਾਈਮਲੀ ਜਿਹੜਾ ਹੈਗਾ ਆ ਇਲਾਜ ਸ਼ੁਰੂ ਨਾ ਹੋਵੇ ਹੁਣ ਸੈਕਸੁਅਲੀ ਟ੍ਰਾਂਸਮਿਟਿਡ ਜਿਹੜੀਆਂ ਡਿਜ਼ੀਜ਼ ਹੈਗੀਆਂ ਆ ਦੇ ਆਰ ਦਾ ਮੇਜਰ ਥ੍ਰੈਟ ਟੂ ਦਾ ਹੈਲਦੀ ਸੋਸਾਇਟੀ ਇਸ ਕਰਕੇ ਪ੍ਰੀਵੈਂਸ਼ਨ ਅਤੇ ਅਰਲੀ ਡਿਟੈਕਸ਼ਨ ਜਿਹੜੀ ਹੈਗੀ ਹੈ ਐਂਡ ਕਿਓਰ ਆਫ ਦੀਸ ਡਿਜ਼ੀਜ਼ ਜਿਹੜੀਆਂ ਇਹਨਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਨੂੰ ਦੇਣਾ ਚਾਹੀਦਾ ਹੈਗਾ ਆ ਕਿ ਔਰ ਰੀਪ੍ਰੋਡਕਟਿਵ ਹੈਲਥ ਕੇਅਰ ਪ੍ਰੋਗਰਾਮਸ ਦੇ
ਅੰਡਰ ਇਸ ਚੀਜ਼ ਜਿਹੜਾ ਹੈਗਾ ਆ ਇਹਦੇ 'ਤੇ ਬੜਾ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ ਤਾਂ ਕਿ ਇਹ ਇਹਨਾਂ ਬਿਮਾਰੀਆਂ ਦਾ ਟਾਈਮਲੀ ਜਿਹੜਾ ਹੈਗਾ ਇਹ ਇਲਾਜ ਹੋ ਜਾਵੇ ਅਤੇ ਹੈਲਦੀ ਰੀਪ੍ਰੋਡਕਟਿਵ ਜਿਹੜੀ ਸੁਸਾਇਟੀ ਹੈਗੀ ਆ ਉਹ ਹੋਵੇ। ਹੁਣ ਹੂ ਆਰ ਮੋਰ ਵਲਨੀਰੇਬਲ ਟੂ ਦੀਜ ਇਨਫੈਕਸ਼ਨਸ, ਕਿਹੜੇ ਲੋਕਾਂ ਨੂੰ ਜ਼ਿਆਦਾ ਇਹਨਾਂ ਸੈਕਸੁਅਲੀ ਟਰਾਂਸਮਿਟਿਡ ਡਿਜ਼ੀਜ਼ ਹੋਣ ਦਾ ਖਤਰਾ ਹੁੰਦਾ ਆ। ਆਲ ਪਰਸਨਸ ਆਰ ਵਲਨੀਰੇਬਲ ਟੂ STDs, ਸਾਰੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਇਸ ਇਹਨਾਂ ਸੈਕਸੁਅਲੀ ਟਰਾਂਸਮਿਟਿਡ ਡਿਜ਼ੀਜ਼ ਦਾ ਹੋਣ ਦਾ ਖਤਰਾ ਹੈਗਾ ਆ। ਪਰ ਪਰਸਨਸ ਇਨ ਦਾ ਏਜ ਗਰੁੱਪ ਆਫ 15 to 24 years, 15 to 24 ਦੇ ਜਿਹੜੇ ਹੈਗੇ ਆ ਪੀਪਲ ਲੋਕ ਹੈਗੇ ਆ ਉਹਨਾਂ ਨੂੰ ਏਜ ਗਰੁੱਪ ਵਾਲੇ ਲੋਕ ਹੈਗੇ ਆ ਉਨ ਦੇ ਆਰ ਮੋਰ ਵਲਨੀਰੇਬਲ ਟੂ ਦੀਜ਼ ਇਨਫੈਕਸ਼ਨਸ, ਉਹਨਾਂ ਨੂੰ ਸੈਕਸੁਅਲੀ ਟਰਾਂਸਮਿਟਿਡ ਡਿਜ਼ੀਜ਼ ਹੋਣ ਦਾ ਜ਼ਿਆਦਾ ਖਤਰਾ ਹੈਗਾ ਆ। ਪਰ ਕੋਈ ਪੈਨਿਕ ਹੋਣ ਦਾ ਜ਼ਰੂਰਤ ਨਹੀਂ ਹੈ, ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ ਆ। ਪ੍ਰੀਵੈਂਸ਼ਨ ਜਿਹੜੀ ਆ ਇਜ਼ ਪੋਸੀਬਲ, ਕਿ ਸਾਨੂੰ ਜੇ ਪਤਾ ਹੈਗਾ ਆ ਕਿ ਇਹਨਾਂ ਕਾਰਨਾਂ ਕਰਕੇ ਇਹ ਬਿਮਾਰੀ ਹੋ ਰਹੀ ਆ ਤਾਂ ਅਸੀਂ ਉਹਨਾਂ ਕਾਰਨਾਂ ਤੋਂ ਆਪਣੇ ਆਪ ਨੂੰ ਪ੍ਰੀਵੈਂਟ ਕਰ ਸਕਦੇ ਹਾਂ। ਕਿਹੜੇ ਕਾਰਨ ਹੈਗੇ ਆ? ਉਹਦੇ 4 ਕਾਰਨ ਹੈਗੇ ਆ ਆਪਣੇ ਆਪ ਨੂੰ ਇਹਨਾਂ ਬਿਮਾਰੀਆਂ ਤੋਂ ਰੋਕਣ ਦੇ। ਨੰਬਰ 1 ਹੈਗਾ ਆ ਅਵੋਇਡ ਸੈਕਸ ਵਿਦ ਅਨਨੋਨ ਪਾਰਟਨਰ, ਦੇ ਨਾਲ ਸੈਕਸ ਨਾ ਕੀਤਾ ਜਾਵੇ। ਸੈਕਿੰਡ ਹੈਗਾ ਅਵੋਇਡ ਸੈਕਸ ਵਿਦ ਮਲਟੀਪਲ ਪਾਰਟਨਰਸ, ਇੱਕ ਤੋਂ ਜ਼ਿਆਦਾ ਦੇ ਨਾਲ ਸੈਕਸ ਨਾ ਕੀਤਾ ਜਾਵੇ। ਮਤਲਬ ਮੇਨ ਇਹ ਦੋਨੋਂ ਪੁਆਇੰਟਸ ਦਾ ਕੀ ਹੈਗਾ ਆ, ਬੀ ਫੇਥਫੁਲ ਟੂ ਯੂਅਰ ਪਾਰਟਨਰ। ਥਰਡ ਹੈਗਾ ਆ ਆਲਵੇਜ਼ ਯੂਜ਼ ਕੌਂਡਮਸ ਡਿਊਰਿੰਗ ਦਾ ਇੰਟਰਕੋਰਸ, ਦੇ ਦੌਰਾਨ ਕੌਂਡਮਸ ਯੂਜ਼ ਕਰਨੇ ਚਾਹੀਦੇ ਹੈਗੇ ਆ। ਐਂਡ ਫੋਰਥ ਹੈਗਾ ਇਨ ਕੇਸ ਆਫ ਡਾਊਟ, ਜੇ ਥੋੜ੍ਹਾ ਜਿਹਾ ਵੀ ਡਾਊਟ ਹੈਗਾ ਆ ਦੈਨ ਗੋ ਟੂ ਅ ਕੁਆਲੀਫਾਈਡ ਡਾਕਟਰ, ਤਾਂ ਕਿ ਟਾਈਮਲੀ ਜਿਹੜਾ ਹੈਗਾ ਆ ਬਿਮਾਰੀ ਜਿਹੜੀ ਆ ਉਹਦਾ ਡਿਟੈਕਟ ਹੋ ਜਾਵੇ ਅਤੇ ਪ੍ਰੋਪਰ ਉਹਦੀ ਟ੍ਰੀਟਮੈਂਟ ਹੋ ਜਾਵੇ, ਤਾਂ ਹੀ ਜਿਹੜਾ ਹੈਗਾ ਆ ਇਹਨਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈਗਾ ਆ। ਨਾਓ ਸਟੂਡੈਂਟਸ, ਵੀ ਵਿਲ ਡਿਸਕਸ ਅਵਰ ਨੈਕਸਟ ਟੋਪਿਕ, ਇਨਫਰਟੀਲਿਟੀ। ਏ ਲਾਰਜ ਨੰਬਰ ਆਫ ਕਪਲ ਆਲ ਓਵਰ ਦਾ ਵਰਲਡ ਇੰਕਲੂਡਿੰਗ ਇੰਡੀਆ ਇਨਫਰਟਾਈਲ। ਇਨਫਰਟਾਈਲ ਮੀਨਸ ਦੇ ਆਰ ਅਨੇਬਲ ਟੂ ਪ੍ਰੋਡਿਊਸ ਚਿਲਡਰਨ ਈਵਨ ਆਫਟਰ 2 years ਆਫ ਅਨਪ੍ਰੋਟੈਕਟਿਡ ਸੈਕਸੁਅਲ ਕੋਹੈਬੀਟੇਸ਼ਨ ਤੋਂ ਬਾਅਦ ਵੀ ਉਹਨਾਂ ਦੇ ਕੋਈ ਬੇਬੀ ਨਹੀਂ ਹੋਇਆ ਕਪਲ ਦੇ ਆਫਟਰ 2 years ਆਫ ਅਨਪ੍ਰੋਟੈਕਟਿਡ ਇੰਟਰਕੋਰਸ, ਤਾਂ ਅਸੀਂ ਕਹਾਂਗੇ ਕਿ ਦੈਟ ਕਪਲ ਇਜ਼ ਇਨਫਰਟਾਈਲ। ਹੁਣ ਕੀ ਰੀਜ਼ਨਸ ਹੈਗੇ ਆ ਇਨਫਰਟੀਲਿਟੀ ਦੇ? ਕਈ ਰੀਜ਼ਨਸ ਹੈਗੇ ਆ। ਨੰਬਰ 1 ਪ੍ਰੋਬਲਮ ਫੋਰ ਐਗ ਔਰ ਸਪਰਮ ਫੋਰਮੇਸ਼ਨ, ਨੰਬਰ 2 ਜੈਨੈਟਿਕ ਫੈਕਟਰਸ ਹੋ ਸਕਦੇ ਆ, ਨੰਬਰ 3 ਏਜ ਫੈਕਟਰ ਹੋ ਸਕਦਾ, ਨੰਬਰ 4 ਟੂ ਮੱਚ ਐਕਸਪੋਜਰ ਟੂ ਸਰਟਨ ਕੈਮੀਕਲਸ ਐਂਡ ਟੋਕਸਿਨਸ, ਨੰਬਰ 5 ਹੋ ਸਕਦਾ ਕਿ ਹੈਲਥ ਪ੍ਰੋਬਲਮ ਸੱਚ ਐਸ ਡਾਇਬਟੀਜ਼ ਔਰ ਇਨਫੈਕਸ਼ਨ ਸੱਚ ਐਸ ਕੈਲੇਮਾਈਡੀਆ, ਗਨੋਰੀਆ, ਮੰਪਸ ਔਰ HIV ਰੀਜ਼ਨਸ ਹੋ ਸਕਦੇ ਆ ਕਿ ਕਪਲ ਜਿਹੜਾ ਹੈਗਾ ਉਹਦੇ ਬੇਬੀ ਨਹੀਂ ਹੋ ਰਿਹਾ ਆ। ਨੰਬਰ 6 ਰੀਜ਼ਨ ਹੋ ਸਕਦਾ ਆ PCOS ਪੋਲੀਸਿਸਟਿਕ ਓਵਰੀ ਸਿੰਡਰੋਮ, ਓਵਰੀਜ਼ ਦੇ ਵਿੱਚ ਬਹੁਤ ਜ਼ਿਆਦਾ ਸਿਸਟ ਹੋਣ ਤਾਂ ਵੀ ਜਿਹੜਾ ਹੈਗਾ ਆ ਫੀਮੇਲ ਦੈਟ ਇਜ਼ ਅਨਏਬਲ ਟੂ ਪ੍ਰੋਡਿਊਸ ਅ ਚਾਈਲਡ। ਐਂਡ 7th ਰੀਜ਼ਨ ਹੋ ਸਕਦਾ ਅਨਹੈਲਦੀ ਬੋਡੀ ਵੇਟ ਕਰਕੇ ਵੀ ਕਪਲ ਦੇ ਬੇਬੀ ਨਹੀਂ ਹੋ ਰਿਹਾ ਹੈਗਾ ਆ। ਨੈਕਸਟ ਰੀਜ਼ਨ ਹੋ ਸਕਦਾ ਸਮੋਕਿੰਗ ਸਿਗਰਟ ਹੋ ਸਕਦਾ ਆ, ਅਦਰ ਰੀਜ਼ਨ ਮੇ ਬੀ ਹੈਵੀ ਯੂਜ਼ ਆਫ ਐਲਕੋਹਲ, ਜਾਂ ਹੋਰ ਰੀਜ਼ਨ ਹੋ ਸਕਦਾ ਹੈ ਕਿ ਕੋਈ ਹਾਰਮੋਨਲ ਇਮਬੈਲੈਂਸ ਹੈਗਾ ਆ ਜਿਹਦੇ ਕਰਕੇ ਜਿਹੜੀ ਆ ਇਨਫਰਟੀਲਿਟੀ ਆ। ਇਹ ਕੁਝ ਰੀਜ਼ਨਸ ਹੈਗੇ ਆ ਇਨਫਰਟੀਲਿਟੀ ਦੇ। ਹੁਣ ਇਨ ਇੰਡੀਆ ਔਫਨ ਜਿਹੜਾ ਫੀਮੇਲ ਹੈਗਾ ਆ ਉਹਨੂੰ ਇਹ ਬਲੇਮ ਕੀਤਾ ਜਾਂਦਾ ਹੈਗਾ ਫੋਰ ਨੋਟ ਹੈਵਿੰਗ ਅ ਚਾਈਲਡ, ਬਟ ਪ੍ਰੋਬਲਮ ਜਿਹੜੀ ਆ ਉਹ ਮੇਲ ਪਾਰਟਨਰ ਵਿੱਚ ਵੀ ਹੋ ਸਕਦੀ ਹੈ। ਅਤੇ ਸਪੈਸ਼ਲ ਹੈਲਥ ਕੇਅਰ ਯੂਨਿਟਸ ਜਿਹੜੇ ਹੈਗੇ ਆ ਜਿਨ੍ਹਾਂ ਨੂੰ ਇਨਫਰਟੀਲਿਟੀ ਕਲੀਨਿਕਸ ਕਹਿੰਦੇ ਆ ਉਹ ਹੈਲਪ ਕਰਦੇ ਹੈਗੇ ਆ ਡਾਇਗਨੋਸ ਕਰਨ ਦੇ ਵਿੱਚ ਕਿ ਕੀ ਰੀਜ਼ਨ ਹੈਗਾ ਆ ਕਿ ਕਿਉਂ ਇਨਫਰਟੀਲਿਟੀ ਹੈਗੀ ਆ ਕਪਲ ਜਿਹੜਾ ਆ ਦੈਟ ਇਜ਼ ਅਨਏਬਲ ਟੂ ਪ੍ਰੋਡਿਊਸ ਅ ਚਾਈਲਡ, ਅਤੇ ਫਿਰ ਕੋਰੈਕਟਿਵ ਟ੍ਰੀਟਮੈਂਟ ਉਹਦੀ ਹੁੰਦੀ ਹੈਗੀ ਆ। ਕੁਝ ਡਿਸਆਰਡਰਸ ਦੀ ਤਾਂ ਟ੍ਰੀਟਮੈਂਟ ਪੋਸੀਬਲ ਹੈਗੀ ਆ ਅਤੇ ਫਿਰ ਉਹ ਟ੍ਰੀਟਮੈਂਟ ਹੋ ਕੇ ਜਿਹੜਾ ਹੈਗਾ ਆ ਕਪਲਸ ਜਿਹੜੇ ਆ ਦੇ ਆਰ ਅਨਏਬਲ ਟੂ ਹੈਵ ਅ ਚਿਲਡਰਨ। ਹਾਊਐਵਰ ਵੇਅਰ ਸੱਚ ਕੋਰੈਕਸ਼ਨਸ ਆਰ ਨੋਟ ਪੋਸੀਬਲ, ਜੇ ਕੋਈ ਡਿਸਆਰਡਰ ਹੈਗਾ ਆ ਅਤੇ ਉਹ ਠੀਕ ਨਹੀਂ ਹੋ ਸਕਦਾ ਆ ਫਿਰ ਦਾ ਕਪਲਸ ਕੁੱਡ ਬੀ ਅਸਿਸਟਿਡ ਟੂ ਹੈਵ ਚਿਲਡਰਨ ਥਰੂ ਸਰਟਨ ਸਪੈਸ਼ਲ ਟੈਕਨੀਕਸ ਦੇ ਨਾਲ, ਫਿਰ ਉਹਨਾਂ ਦੇ ਜਿਹੜੇ ਹੈਗੇ ਆ ਬੇਬੀ ਕਰਨ ਦੇ ਵਿੱਚ ਐਕਸਪਰਟਸ ਹੈਲਪ ਕਰਦੇ ਹੈਗੇ ਆ ਦੈਟ ਆਰ ਨੋਨ ਐਸ ART ਟੂ ਟ੍ਰੀਟ ਇਨਫਰਟੀਲਿਟੀ। ਔਰ ART ਦੀ ਫੁੱਲ ਫੋਰਮ ਕੀ ਹੈਗੀ ਹੈ?
ਅਸਿਸਟਡ ਰੀਪ੍ਰੋਡਕਟਿਵ ਟੈਕਨੋਲੋਜੀਜ਼ ਦੇ ਮਦਦ ਦੇ ਨਾਲ ਐਕਸਪਰਟ ਡਾਕਟਰਸ ਜਿਹੜੇ ਹੈਗੇ ਆ ਉਹ ਫਿਰ ਕਪਲਸ ਨੂੰ ਅਸਿਸਟ ਕਰਦੇ ਹੈਗੇ ਆ ਟੂ ਹੈਵ ਚਿਲਡਰਨ। ਹੁਣ ਕਿਹੜੀਆਂ ਕਿਹੜੀਆਂ ਅਸਿਸਟਡ ਰੀਪ੍ਰੋਡਕਟਿਵ ਟੈਕਨੋਲੋਜੀਜ਼ ਹੈਗੀਆਂ ਆ? ਇਨ ਵਿਟਰੋ ਫਰਟੀਲਾਈਜੇਸ਼ਨ ਨੋਨ ਐਜ਼ IVF, ਜ਼ਾਈਗੋਟ ਇੰਟਰਾਫੈਲੋਪੀਅਨ ਟ੍ਰਾਂਸਫਰ ਜ਼ਿਫਟ ZIFT, ਗੈਮੀਟ ਇੰਟਰਾਫੈਲੋਪੀਅਨ ਟ੍ਰਾਂਸਫਰ ਜ਼ਿਫਟ GIFT ਐਂਡ ਇੰਟਰਾ ਸਾਈਟੋਪਲਾਸਮਿਕ ਸਪਰਮ ਇੰਜੈਕਸ਼ਨ ICSI ਐਂਡ ਇੰਟਰਾ ਯੂਟੀਰਾਈਨ ਇਨਸੈਮੀਨੇਸ਼ਨ IUI। ਇਹ ਸਟੂਡੈਂਟਸ 5 ਟੈਕਨੀਕਸ ਹੈਗੀਆਂ ARP ਟੈਕਨੋਲੋਜੀਜ਼ ਹੈਗੀਆਂ, ਅਸਿਸਟਡ ਰੀਪ੍ਰੋਡਕਟਿਵ ਟੈਕਨੋਲੋਜੀਜ਼ ਦੈਟ ਹੈਲਪ ਅ ਕਪਲ ਟੂ ਹੈਵ ਚਿਲਡਰਨ। ਇਹਦੇ ਬਾਰੇ ਅਸੀਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਡਿਸਕਸ ਕਰਾਂਗੇ ਇਨ ਵਿਟਰੋ ਫਰਟੀਲਾਈਜੇਸ਼ਨ IVF। ਡਿਊਰਿੰਗ IVF ਜਿਹੜੀ ਹੈਗੀ ਆ, ਦਾ ਵੂਮੈਨ ਹੈਜ਼ ਹਾਰਮੋਨ ਇੰਜੈਕਸ਼ਨ ਦਿੱਤੇ ਜਾਂਦੇ ਆ ਟੂ ਸਟਿਮੂਲੇਟ ਹਰ ਓਵਰੀਜ਼ ਟੂ ਪ੍ਰੋਡਿਊਸ ਮਲਟੀਪਲ ਐਗਸ। ਜਿਹੜੀ ਫੀਮੇਲ ਹੈ ਉਹਨੂੰ ਕੁਝ ਹਾਰਮੋਨਸ ਦਿੱਤੇ ਜਾਂਦੇ ਥਰੂ ਇੰਜੈਕਸ਼ਨ, ਜਿਹੜੀਆਂ ਉਹਦੀ ਓਵਰੀਜ਼ ਨੂੰ ਸਟਿਮੂਲੇਟ ਕਰਦੀਆਂ ਕਿ ਉਹ ਮਲਟੀਪਲ ਐਗਸ ਪ੍ਰੋਡਿਊਸ ਕਰੇ। ਫਿਰ ਐਗਸ ਐਂਡ ਸਪਰਮ ਫਰੋਮ ਦਾ ਮੇਲ ਪਾਰਟਨਰ ਤੋਂ ਉਹਦੇ ਜਾਂ ਕਿਸੇ ਡੋਨਰ ਤੋਂ ਜਿਹੜੇ ਸਪਰਮਸ ਹੈਗੇ ਆ ਉਹ ਲੈ ਕੇ ਉਹਨਾਂ ਨੂੰ ਐਗਸ ਔਰ ਸਪਰਮਸ ਨੂੰ ਕਲਚਰ ਡਿਸ਼ ਵਿੱਚ ਇਨ ਲੈਬੋਰਟਰੀ ਉਹਨਾਂ ਨੂੰ ਰੱਖਿਆ ਜਾਂਦਾ ਹੈਗਾ ਆ। ਫਿਰ ਐਗਸ ਜਿਹੜੇ ਆ ਦੇ ਆਰ ਅਲਾਊਡ ਟੂ ਫਰਟੀਲਾਈਜ਼। ਫਿਰ ਜਦੋਂ ਐਗ ਫਰਟੀਲਾਈਜ਼ ਹੁੰਦਾ ਹੈਗਾ ਆ ਵਿਦ ਦ ਸਪਰਮ ਆਫ ਦ ਮੇਲ ਪਾਰਟਨਰ ਔਰ ਡੋਨਰ, ਫਿਰ ਜ਼ਾਈਗੋਟ ਬਣਦਾ ਹੈਗਾ ਆ ਐਂਡ ਜ਼ਾਈਗੋਟ ਤੋਂ ਫਿਰ ਅੱਗੇ ਐਮਬਰੀਓ ਦੀ ਡਿਵੈਲਪਮੈਂਟ ਹੁੰਦੀ ਹੈ। 3 to 5 ਡੇਜ਼ ਲੇਟਰ ਜਦੋਂ ਐਮਬਰੀਓਜ਼ ਬਣ ਜਾਂਦੇ ਹੈਗੇ ਆ, ਫਿਰ ਐਮਬਰੀਓ ਜਿਹੜਾ ਆ ਉਹਨੂੰ ਮਦਰ ਦੇ ਯੂਟਰਸ ਦੇ ਵਿੱਚ ਪਲੇਸ ਕੀਤਾ ਜਾਂਦਾ ਹੈਗਾ ਆ। ਦੈਟ ਪ੍ਰੋਸੀਜਰ ਇਜ਼ ਨੋਨ ਐਜ਼ ਐਮਬਰੀਓ ਟ੍ਰਾਂਸਫਰ ET। ਫਿਰ ਐਮਬਰੀਓ ਜਿਹੜਾ ਆ ਉਹ ਇੰਪਲਾਂਟ ਹੁੰਦਾ ਹੈਗਾ ਆ ਐਂਡ ਗਰੋ ਇਨ ਟੂ ਦਾ ਬੇਬੀ। ਜੇ ਇੱਕ ਤੋਂ ਜ਼ਿਆਦਾ ਐਮਬਰੀਓਜ ਜਿਹੜੇ ਹੈਗੇ ਆ ਫਿਰ ਉਹਨਾਂ ਨੂੰ ਫਰੋਜ਼ਨ ਕਰ ਲਿਆ ਜਾਂਦਾ ਹੈਗਾ ਆ ਅਤੇ ਉਹਨਾਂ ਨੂੰ ਬਾਅਦ ਵਿੱਚ ਜੇ ਫਸਟ ਜਿਹੜਾ ਅਟੈਂਪਟ ਹੈਗਾ ਉਹ ਫੇਲ ਹੋ ਗਿਆ ਆ ਤਾਂ ਫਿਰ ਜਿਹੜੇ ਫਰੋਜ਼ਨ ਐਮਬਰੀਓਜ ਹੈਗੇ ਆ ਉਹਨਾਂ ਨੂੰ ਫਿਰ ਅੱਗੇ ਯੂਜ਼ ਕੀਤਾ ਜਾਂਦਾ ਹੈਗਾ ਆ ਤਾਂ ਕਿ ਜਿਹੜਾ IVF ਹੈਗਾ ਆ ਉਹ ਸਕਸੈਸਫੁਲ ਹੋ ਜਾਵੇ। ਸੋ ਸਟੂਡੈਂਟਸ, ਇਹ ਤਾਂ ਸੀਗਾ IVF। ਉਸ ਤੋਂ ਬਾਅਦ ਜਿਹੜਾ IVF ਹੈਗਾ ਆ ਉਹ ਸੇਫ ਹੈਗਾ ਆ ਇਨ ਦਾ ਹੈਂਡਸ ਆਫ ਐਕਸਪਰਟ। ਜੇ ਐਕਸਪਰਟ ਡਾਕਟਰਸ ਇਹ ਪ੍ਰੋਸੀਜਰ ਕਰਦੇ ਹੈਗੇ ਆ ਦੈਨ ਇਟ ਇਜ਼ ਸੇਫ। ਇਨ ਵਿਟਰੋ ਫਰਟੀਲਾਈਜੇਸ਼ਨ ਜਿਹੜੇ ਹੈਗਾ ਆ ਇਹ ਕੀ ਹੈਗਾ ਆ? ਫਰਟੀਲਾਈਜੇਸ਼ਨ ਆਊਟਸਾਈਡ ਦਾ ਬੋਡੀ, ਐਗ ਔਰ ਸਪਰਮਸ ਨੂੰ ਆ ਬੋਡੀ ਦੇ ਬਾਹਰ ਉਹਨਾਂ ਨੂੰ ਇਨ ਦਾ ਲੈਬੋਰਟਰੀ ਕੰਡੀਸ਼ਨਸ ਦੇ ਵਿੱਚ ਉਹਨਾਂ ਨੂੰ ਐਗ ਨੂੰ ਫਰਟੀਲਾਈਜ਼ ਕੀਤਾ ਗਿਆ ਹੈਗਾ ਆ ਅਤੇ ਇਸ ਨੂੰ ਫਿਰ ਟੈਸਟਿਓ ਬੇਬੀ ਜਿਹੜਾ ਹੈਗਾ ਉਹ ਵੀ ਕਿਹਾ ਜਾਂਦਾ ਆ। ਜਦੋਂ ਜ਼ਾਈਗੋਟ ਜਾਂ ਅਰਲੀ ਐਮਬਰੀਓ ਵਿਦ 8 ਬਲਾਸਟੋਮੀਅਰਸ ਜਿਹੜਾ ਆ ਉਹਨੂੰ ਫੈਲੋਪੀਅਨ ਟਿਊਬ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਆ, ਦੈਟ ਪ੍ਰੋਸੀਜਰ ਇਜ਼ ਨੋਨ ਐਜ਼ ਜ਼ਿਫਟ ZIFT, ਜ਼ਾਈਗੋਟ ਇੰਟਰਾਫੈਲੋਪੀਅਨ ਟ੍ਰਾਂਸਫਰ ਜਿਹੜਾ ਹੈਗਾ ਆ। ਫਿਰ ਐਮਬਰੀਓ ਜਿਹੜਾ ਹੈਗਾ ਆ ਇਟ ਇਜ਼ ਵਿਦ ਮੋਰ ਦੈਨ 8 ਬਲਾਸਟੋਮੀਅਰਸ ਇਜ਼ ਟ੍ਰਾਂਸਫਰ, ਜਦੋਂ ਯੂਟਰਸ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਆ ਦੈਨ ਇਟ ਇਜ਼ ਨੋਨ ਐਜ਼ IUT, ਇੰਟਰਾ ਯੂਟੀਰਾਈਨ ਟ੍ਰਾਂਸਫਰ ਟੂ ਕੰਪਲੀਟ ਇਟਸ ਡਿਵੈਲਪਮੈਂਟ। ਜਿਹੜੀ ਇਹ ਇਨ ਵਿਟਰੋ ਫਰਟੀਲਾਈਜੇਸ਼ਨ ਆ ਜਿਹਦੇ ਵਿੱਚ ਫਿਊਜ਼ਨ ਆਫ ਗੈਮੀਟਸ ਜਿਹੜੇ ਆ ਦੇ ਟੇਕ ਪਲੇਸ ਆਊਟਸਾਈਡ ਦਾ ਬੋਡੀ ਆਫ ਦਾ ਫੀਮੇਲ। ਫਿਰ ਇੱਕ ਹੈਗਾ ਇਨ ਵੀਵੋ ਫਰਟੀਲਾਈਜੇਸ਼ਨ, ਉਹਦੇ ਵਿੱਚ ਕੀ ਹੁੰਦਾ ਆ ਕਿ ਫਿਊਜ਼ਨ ਆਫ ਗੈਮੀਟਸ ਜਿਹੜੇ ਆ ਦੈਟ ਗੈਮੀਟਸ ਦੀ ਜਿਹੜੀ ਫਿਊਜ਼ਨ ਆ ਦੈਟ ਟੇਕਸ ਪਲੇਸ ਇਨ ਦਾ ਫੀਮੇਲ ਬੋਡੀ ਐਂਡ ਇਟ ਆਲਸੋ ਬੀ ਯੂਜ ਫੋਰ ਸੱਚ ਟ੍ਰਾਂਸਫਰਸ ਟੂ ਹੈਲਪ ਦਾ ਫੀਮੇਲਸ ਹੂ ਕੈਨ ਨੋਟ ਕੰਸੀਵ, ਉਹਨਾਂ ਦੇ ਵਿੱਚ ਇਹ ਇਨ ਵੀਵੋ ਔਰ ਇਨ ਵਿਟਰੋ ਫਰਟੀਲਾਈਜੇਸ਼ਨ ਜਿਹੜੀ ਆ ਉਹ ਕੀਤੀ ਜਾਂਦੀ ਹੈ। ਨੈਕਸਟ ਹੈਗਾ ਆ ZIFT, ਜ਼ਾਈਗੋਟ ਇੰਟਰਾਫੈਲੋਪੀਅਨ ਟ੍ਰਾਂਸਫਰ, ਟ੍ਰਾਂਸਫਰ ਆਫ ਇਨ ਓਵਮ ਕੁਲੈਕਟਿਡ ਫਰੋਮ ਦਾ ਡੋਨਰ ਇਨ ਟੂ ਦਾ ਫੈਲੋਪੀਅਨ ਟਿਊਬ ਆਫ ਅਨਦਰ ਫੀਮੇਲ ਹੂ ਕੈਨੋਟ ਪ੍ਰੋਡਿਊਸ ਓਵਮ ਬਟ ਕੈਨ ਪ੍ਰੋਵਾਈਡ ਸੂਟੇਬਲ ਇਨਵਾਇਰਮੈਂਟ ਫੋਰ ਫਰਟੀਲਾਈਜੇਸ਼ਨ। ਉਹ ਫੀਮੇਲ ਜਿਹੜੀ ਓਵਮ ਪ੍ਰੋਡਿਊਸ ਨਹੀਂ ਕਰ ਸਕਦੀ ਆ ਪਰ ਬਾਕੀ ਜਿਹੜੀਆਂ ਸਾਰਾ ਸੂਟੇਬਲ ਇਨਵਾਇਰਮੈਂਟ ਪ੍ਰੋਵਾਈਡ ਕਰ ਸਕਦੀ ਆ ਫੋਰ ਫਰਟੀਲਾਈਜੇਸ਼ਨ, ਉਹਦੇ ਵਿੱਚ ਫਿਰ ਇਹ ਗੈਮੀਟ ਇੰਟਰਾਫੈਲੋਪੀਅਨ ਟ੍ਰਾਂਸਫਰ ਟੈਕਨੀਕ ਜਿਹੜੀ ਆ ਅਪਣਾਈ ਜਾਂਦੀ ਆ। ਉਹਦੇ ਵਿੱਚ ਕੀ ਕੀਤਾ ਜਾਂਦਾ ਆ ਕਿ ਡੋਨਰ ਜਿਹੜਾ ਆ ਉਹਦੇ ਤੋਂ ਐਗ ਲੈ ਕੇ ਉਹਨੂੰ ਫਿਰ ਫੀਮੇਲ ਦੇ ਜਿਹੜੇ ਫੈਲੋਪੀਅਨ ਟਿਊਬ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਆ, ਉਸ ਤੋਂ ਬਾਅਦ ਫਿਰ ਅੱਗੇ ਜਿਹੜੀ ਫਰਟੀਲਾਈਜੇਸ਼ਨ ਹੁੰਦੀ ਹੈ। ਅਤੇ ਅਗਲੀ ਟੈਕਨੀਕ ਹੈਗੀ ਹੈ ICSI, ਇੰਟਰਾ ਸਾਈਟੋਪਲਾਸਮਿਕ ਸਪਰਮ ਇੰਜੈਕਸ਼ਨ। ਇਹਦੇ ਵਿੱਚ ਕੀ ਹੁੰਦਾ ਆ, ਸਪਰਮ ਇਜ਼ ਡਾਇਰੈਕਟਲੀ ਇੰਜੈਕਟਡ ਇਨ ਟੂ ਦਾ ਓਵਮ ਔਰ ਇਟ ਇਜ਼ ਡਨ ਫੋਰ ਸੀਮਨ ਐਬਨੋਰਮੈਲਿਟੀਜ਼ ਐਂਡ ਕਪਲਸ ਹੂ ਹੈਵ ਫੇਲਡ
ਫਰਟੀਲਾਈਜੇਸ਼ਨ ਇਹ ਉਹਨਾਂ ਦੇ ਵਿੱਚ ਕੀਤਾ ਜਾਂਦਾ ਹੈਗਾ ਆ ਜਿਹਦੇ ਵਿੱਚ ਫੀਮੇਲ ਦੇ ਵਿੱਚ ਕੋਈ ਸੀਬਨ ਐਬਨੋਰਮੈਲਿਟੀ ਹੈਗੀ ਹੈ ਉਹਦੇ ਵਿੱਚ ਆਈ ਸੀ ਐੱਸ ਆਈ ਟੈਕਨੀਕ ਜਿਹੜੀ ਉਹ ਅਪਣਾਈ ਜਾਂਦੀ ਹੈ ਨੈਕਸਟ ਇਜ਼ ਇੰਟਰਾ ਯੂਟੀਰਾਈਨ ਇਨਸੈਮੀਨੇਸ਼ਨ ਆਈ ਯੂ ਆਈ ਇਨਫਰਟੀਲਿਟੀ ਕੇਸਿਸ ਜਿਹੜੇ ਹੈਗੇ ਆ ਆਈਦਰ ਡਿਊ ਟੂ ਇਨਅਬਿਲਿਟੀ ਆਫ ਦਾ ਮੇਲ ਪਾਰਟਨਰ ਟੂ ਇਨਸੈਮੀਨੇਟ ਦਾ ਫੀਮੇਲ ਜਾਂ ਡਿਊ ਟੂ ਵੈਰੀ ਲੋ ਸਪਰਮ ਕਾਊਂਟ ਇਨ ਦਾ ਇਜੈਕੂਲੇਟਸ ਦੇ ਵਿੱਚ ਕੋਈ ਸਪਰਮ ਕਾਊਂਟ ਘੱਟ ਹੈਗਾ ਆ ਜਾਂ ਮੇਲ ਪਾਰਟਨਰ ਹੈਗਾ ਆ ਦੈਟ ਇਜ਼ ਅਨਏਬਲ ਟੂ ਇਨਸੈਮੀਨੇਟ ਦਾ ਫੀਮੇਲ ਉਹਦੇ ਵਿੱਚ ਇੰਟਰਾ ਯੂਟੀਰਾਈਨ ਇਨਸੈਮੀਨੇਸ਼ਨ ਟੈਕਨੀਕ ਜਿਹੜੀ ਆ ਉਹ ਅਪਣਾਈ ਜਾਂਦੀ ਹੈਗੀ ਆ ਔਰ ਜਿਹੜੇ ਮੇਲਸ ਦੇ ਵਿੱਚ ਇਹ ਦੋਨੋਂ ਪ੍ਰੋਬਲਮਸ ਹੈਗੀਆਂ ਜਾਂ ਤਾਂ ਉਹਦਾ ਸਪਰਮ ਕਾਊਂਟ ਘੱਟ ਹੈਗਾ ਜਾਂ ਉਹ ਅਨਏਬਲ ਹੈਗਾ ਆ ਟੂ ਇਨਸੈਮੀਨੇਟ ਦਾ ਫੀਮੇਲ ਉਹਦੇ ਵਿੱਚ ਕੀ ਕੀਤਾ ਜਾਂਦਾ ਹੈਗਾ ਆ ਇਟ ਇਜ਼ ਕੋਰੈਕਟਿਡ ਬਾਈ ਏ ਆਈ ਟੈਕਨੀਕ ਆਰਟੀਫਿਸ਼ਲ ਇਨਸੈਮੀਨੇਸ਼ਨ ਟੈਕਨੀਕ ਦੇ ਨਾਲ ਉਹਦੇ ਵਿੱਚ ਇਹ ਦੋਨੋਂ ਪ੍ਰੋਬਲਮਸ ਦਾ ਜਿਹੜਾ ਹੈਗਾ ਆ ਉਹ ਕੁਰੈਕਸ਼ਨ ਕੀਤੀ ਜਾਂਦੀ ਹੈ ਇਸ ਟੈਕਨੀਕ ਵਿੱਚ ਕੀ ਹੁੰਦਾ ਆ ਕਿ ਸੀਮਨ ਜਿਹੜਾ ਇਟ ਇਜ਼ ਕੋਲੈਕਟਿਡ ਆਈਦਰ ਫਰੋਮ ਦਾ ਹਸਬੈਂਡ ਔਰ ਫਰੋਮ ਅ ਹੈਲਦੀ ਡੋਨਰ ਫਿਰ ਉਹਨੂੰ ਆਰਟੀਫਿਸ਼ਲੀ ਸੀਮਨ ਜਿਹੜਾ ਹੈਗਾ ਆ ਹੈਵਿੰਗ ਸਪਰਮਸ ਉਹਨੂੰ ਇੰਟਰੋਡਿਊਸ ਕੀਤਾ ਜਾਂਦਾ ਆ ਆਈਦਰ ਇੰਟੂ ਦਾ ਵਜਾਈਨਾ ਔਰ ਇੰਟੂ ਦਾ ਯੂਟਰਸ ਆਫ ਦਾ ਫੀਮੇਲ ਹੁਣ ਸਟੂਡੈਂਟਸ ਦੇਅਰ ਆਰ ਮੈਨੀ ਆਪਸ਼ਨਸ ਹੈ ਏ ਆਰ ਟੀ ਟੈਕਨੀਕਸ ਹੈਗੀਆਂ ਜਿਹੜੀਆਂ ਅਸੀਂ ਡਿਸਕਸ ਕੀਤੀਆਂ ਆ ਇਹ ਸਾਰੀਆਂ ਟੈਕਨੀਕਸ ਜਿਹੜੀਆਂ ਹੈਗੀਆਂ ਆ ਇਹਨਾਂ ਦੇ ਲਈ ਦੇ ਰਿਕੁਆਇਰ ਐਕਸਟ੍ਰੀਮਲੀ ਹਾਈ ਪ੍ਰੀਸੀਜ਼ਨ ਹੈਂਡਲਿੰਗ ਬਾਈ ਸਪੈਸ਼ਲਾਈਜ਼ ਪ੍ਰੋਫੈਸ਼ਨਲਸ ਇਹਦੇ ਲਈ ਚਾਹੀਦੇ ਆ ਸਪੈਸ਼ਲਾਈਜ਼ ਐਕਸਪਰਟਸ ਚਾਹੀਦੇ ਡਾਕਟਰਸ ਚਾਹੀਦੇ ਹੈ ਦੂਸਰਾ ਜਿਹੜੇ ਇਹਦੇ ਵਿੱਚ ਇੰਸਟਰੂਮੈਂਟਸ ਯੂਜ਼ ਹੁੰਦੇ ਆ ਦੇ ਆਰ ਵੈਰੀ ਐਕਸਪੈਂਸਿਵ ਔਰ ਥਰੂ ਆਊਟ ਦਾ ਕੰਟਰੀ ਬਹੁਤ ਘੱਟ ਸੈਂਟਰਸ ਹੈਗੇ ਆ ਜਿਹਨਾਂ ਵਿੱਚ ਇਹ ਅਸਿਸਟਡ ਰੀਪ੍ਰੋਡਕਟਿਵ ਟੈਕਨੋਲੋਜੀਜ਼ ਜਿਹੜੀਆਂ ਹੈਗੀਆਂ ਉਹਨਾਂ ਦੇ ਨਾਲ ਇਨਫਰਟਾਈਲ ਕਪਲਸ ਜਿਹੜੇ ਹੈਗੇ ਆ ਉਹਨਾਂ ਨੂੰ ਅਸਿਸਟ ਕੀਤਾ ਜਾਂਦਾ ਆ ਟੂ ਹੈਲਪ ਦਾ ਬੇਬੀ ਔਰ ਓਨਲੀ ਅ ਲਿਮਿਟਿਡ ਨੰਬਰ ਆਫ ਪੀਪਲਸ ਜਿਹੜੇ ਆ ਦੇ ਗੈਟ ਬੈਨੀਫਿਟ ਫਰੋਮ ਦੀਜ਼ ਡਿਜ਼ੀਜ਼ ਦੀਜ਼ ਟੈਕਨੀਕਸ ਡਿਊ ਟੂ ਇਟਸ ਹਾਈ ਕੋਸਟ ਅਤੇ ਫਿਰ ਇੱਕ ਹੋਰ ਰੀਜ਼ਨ ਹੈਗਾ ਆ ਕਿ ਕਈ ਇਮੋਸ਼ਨਲ ਰਿਲੀਜੀਅਸ ਐਂਡ ਕਲਚਰਲ ਫੈਕਟਰਸ ਜਿਹੜੇ ਆ ਉਹ ਵੀ ਜੁੜੇ ਹੋਏ ਹੈਗੇ ਆ ਲੋਕਾਂ ਦੇ ਦਿਮਾਗ ਦੇ ਵਿੱਚ ਹੈਗੇ ਆ ਅਤੇ ਉਹ ਜਿਹੜੇ ਹੈਗੇ ਆ ਕਿ ਥੋੜ੍ਹਾ ਜਿਹਾ ਇਹਨਾਂ ਟੈਕਨੀਕਸ ਨੂੰ ਅਪਣਾਉਣ ਦੇ ਵਿੱਚ ਥੋੜ੍ਹੀ ਜਿਹੀ ਝਿਜਕ ਮਹਿਸੂਸ ਕਰਦੇ ਹੈਗੇ ਆ ਕਿਉਂਕਿ ਫਿਰ ਕੀ ਹੁੰਦਾ ਆ ਕਿ ਉਹਨਾਂ ਦੇ ਵਿੱਚ ਕੁਛ ਆਪਣੇ ਮਨ ਦੇ ਵਿੱਚ ਉਲਝਣਾ ਹੁੰਦੀਆਂ ਜਿਸ ਕਰਕੇ ਕਿ ਕਈ ਜਿਹੜੇ ਹੈਗੇ ਆ ਉਹ ਇਹਨਾਂ ਟੈਕਨੀਕਸ ਦੀ ਹੈਲਪ ਨਹੀਂ ਲੈਂਦੇ ਆ ਕਿ ਹਾਂ ਵੀ ਕੋਈ ਹੋਰ ਡੋਨਰ ਤੋਂ ਜਿਹੜਾ ਐਗ ਜਾਂ ਸਪਰਮ ਲੈ ਕੇ ਫਿਰ ਉਹਦੇ ਤੋਂ ਅੱਗੇ ਬੇਬੀ ਜਿਹੜਾ ਹੈਗਾ ਆ ਉਹ ਪ੍ਰੋਡਿਊਸ ਕੀਤਾ ਜਾਏਗਾ ਸੋ ਸਟੂਡੈਂਟਸ ਦੇ ਆਰ ਆਰ ਮੈਨੀ ਔਰਫਨਡ ਐਂਡ ਡੈਸਟੀਚਿਊਟ ਚਿਲਡਰਨ ਇਨ ਇੰਡੀਆ ਇੰਡੀਆ ਦੇ ਵਿੱਚ ਬਹੁਤ ਸਾਰੇ ਅਨਾਥ ਬੱਚੇ ਹੈਗੇ ਆ ਜਿਹੜੇ ਮੈਚੋਰਟੀ ਤੱਕ ਜਿਹੜਾ ਬਹੁਤ ਘੱਟ ਹੈਗਾ ਆ ਕਿ ਉਹ ਸਰਵਾਈਵ ਕਰਦੇ ਹੈਗੇ ਆ ਜੇ ਉਹਨਾਂ ਦੀ ਕੇਅਰ ਨਾ ਕੀਤੀ ਜਾਵੇ ਅਤੇ ਸਾਡਾ ਜਿਹੜਾ ਕਾਨੂੰਨ ਹੈਗਾ ਉਹ ਇਸ ਚੀਜ਼ ਦੀ ਇਜਾਜ਼ਤ ਦਿੰਦਾ ਹੈਗਾ ਆ ਕਿ ਅਸੀਂ ਲੀਗਲੀ ਅਜਿਹੇ ਜਿਹੜੇ ਬੇਸਹਾਰਾ ਅਨਾਥ ਬੱਚੇ ਹੈਗੇ ਉਹਨਾਂ ਨੂੰ ਅਡੋਪਟ ਕੀਤਾ ਜਾਵੇ ਔਰ ਇਹ ਵਨ ਆਫ ਦਾ ਬੈਸਟ ਮੈਥਡ ਹੈਗਾ ਆ ਫੋਰ ਦਾ ਕਪਲਸ ਜਿਹੜੇ ਦੇ ਆਰ ਲੁਕਿੰਗ ਫੋਰ ਦਾ ਪੇਰੈਂਟਹੁੱਡ ਸੋ ਜਿਹੜੇ ਇਨਫਰਟਾਈਲ ਕਪਲਸ ਹੈਗੇ ਆ ਜਾਂ ਤਾਂ ਉਹ ਅਸਿਸਟਡ ਰੀਪ੍ਰੋਡਕਟਿਵ ਟੈਕਨੋਲੋਜੀਜ਼ ਦੀ ਹੈਲਪ ਦੇ ਨਾਲ ਜਿਹੜਾ ਹੈਗੇ ਆ ਉਹ ਆਪਣਾ ਬੇਬੀ ਪ੍ਰੋਡਿਊਸ ਕਰ ਸਕਦੇ ਆ ਜੇ ਨਹੀਂ ਹੈਗਾ ਆ ਕਿ ਕੋਈ ਹਾਈ ਕੋਸਟ ਹੈਗੀ ਆ ਜਾਂ ਕੁਛ ਹੋਰ ਉਹਨਾਂ ਦੇ ਰਿਲੀਜੀਅਸ ਬਿਲੀਫਸ ਇਸ ਚੀਜ਼ ਦੇ ਨਾਲ ਜੁੜੇ ਹੈਗੇ ਆ ਤਾਂ ਦੇ ਕੈਨ ਹੈਵ ਚਿਲਡਰਨ ਬਾਏ ਅਡੋਪਟਿੰਗ ਦਾ ਬੇਬੀਜ਼ ਫਰੋਮ ਦਾ ਅਨਾਥ ਆਸ਼ਰਮ ਤੋਂ ਅਡੋਪਟ ਕਰ ਸਕਦੇ ਆ ਸੋ ਆਈ ਹੋਪ ਸਟੂਡੈਂਟ ਸਾਨੂੰ ਅੱਜ ਦਾ ਲੈਕਚਰ ਸਮਝ ਆ ਗਿਆ ਹੋਏਗਾ ਇਸ ਦੇ ਨਾਲ ਹੀ ਸਾਡਾ 4th ਚੈਪਟਰ ਜਿਹੜਾ ਉਹ ਕੰਪਲੀਟ ਹੋ ਜਾਂਦਾ ਆ ਥੈਂਕ ਯੂ ਸੋ ਮਚ ਸਟੂਡੈਂਟਸ